ਹੁਣ 5.5 ਲੱਖ ਵਿੱਚ ਟਰੈਕਟਰ ਬਿਨਾਂ ਕਿਸ਼ਤਾਂ ਬੁਕਿੰਗ ਸ਼ੁਰੂ। ਫਤਿਹਗੜ੍ਹ ਸਾਹਿਬ ਦੇ ਪਿੰਡ ਰੁੜਕੀ ਦੇ ਫਤਿਹ ਸਾਈਕਲ ਇੰਟਰਪ੍ਰਾਈਜ਼ ਤੇ ਅੱਜ ਕਰਵਾਏ ਗਏ ਇੱਕ ਸਮਾਗਮ ਵਿੱਚ 35 ਸਾਈਕਲ ਅਤੇ ਕੁਝ AC ਵੰਡੇ ਗਏ। ਇਸ ਮੌਕੇ ਨੰਬਰਦਾਰ ਹਰਵਿੰਦਰ ਸਿੰਘ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਸਾਈਕਲ, ਸਕੂਟਰੀ, ਮੋਟਰਸਾਈਕਲ, ਵਾਸ਼ਿੰਗ ਮਸ਼ੀਨ, ਫਰਿੱਜ ਅਤੇ LCD TV ਆਦਿ 30 ਤੋਂ 50% ਤੱਕ ਛੋਟ 'ਤੇ ਵੰਡੇ ਗਏ ਹਨ। ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਇਹ ਸਭ ਲੋਕਾਂ ਦੇ ਸਾਡੇ 'ਤੇ ਵਿਸ਼ਵਾਸ ਅਤੇ ਸਾਡੀ ਪਰਿਵਾਰਕ ਗੁੱਡਵਿਲ ਦੇ ਸਦਕਾ ਸੰਭਵ ਹੋ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਘੱਟ ਮਾਰਜਨ ਅਤੇ ਜ਼ਿਆਦਾ ਵਿਕਰੀ ਦੇ ਆਧਾਰ 'ਤੇ ਹੀ ਸੰਭਵ ਕਰ ਰਹੇ ਹਾਂ ਇਸ ਕੰਮ ਨੂੰ। ਇਸ ਮੌਕੇ ਗ੍ਰਾਹਕਾਂ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੀ ਫਤਿਹ ਸਾਈਕਲ 'ਤੇ ਆਪਣਾ ਮੁਕੰਮਲ ਵਿਸ਼ਵਾਸ ਜਤਾਇਆ। ਇਸ ਆਯੋਜਨ 'ਚ ਚਾਹ ਪਾਣੀ ਦਾ ਵੀ ਵਧੀਆ ਇੰਤਜ਼ਾਮ ਕੀਤਾ ਗਿਆ ਸੀ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਚੰਦਰ ਨਾਗਪਾਲ ਦੀ ਵਿਸ਼ੇਸ਼ ਰਿਪੋਰਟ। ਸੱਜਣ ਸਿੰਘ ਜੀ, ਸੱਜਣ ਸਿੰਘ ਜੀ ਕਿਹੜੇ ਪਿੰਡ ਤੋਂ ਆਏ ਹੋ? ਪਾਲਮਾਜਰੇ ਤੋਂ ਜੀ। ਪਾਲਮਾਜਰੇ ਤੋਂ ਅੱਜ ਤੁਹਾਨੂੰ ਸਾਈਕਲ ਦਿੱਤੀ ਜਾ ਰਹੀ ਹੈ, ਕਿੰਨੇ 'ਚ ਪੈ ਰਹੀ ਹੈ ਤੁਹਾਨੂੰ ਸਾਈਕਲ? 3000 ਜੀ। ਜਦਕਿ ਮਾਰਕੀਟ 5.5-6 ਹਜ਼ਾਰ ਦੀ ਸਾਈਕਲ ਹੈ। ਅੱਛਾ ਜੀ, ਤੇ ਇਹ ਤੁਹਾਨੂੰ ਕਿਵੇਂ ਅੱਜ 3000 ਦੀ ਮਿਲ ਰਹੀ ਹੈ? ਵਾਹਿਗੁਰੂ ਨੂੰ ਪਤਾ ਜੀ, ਪਰਮਾਤਮਾ ਨੂੰ। ਨਹੀਂ, ਇਹ ਤੁਸੀਂ ਕਦੋਂ ਪੈਸੇ ਜਮ੍ਹਾਂ ਕਰਾਏ ਸੀ? ਹੋ ਗਏ ਜੀ 45 ਦਿਨ ਹੋ ਗਏ ਬੰਦ। ਭਗਵੰਤ ਸਿੰਘ ਜੀ। ਭਗਵੰਤ ਸਿੰਘ ਜੀ ਕਿਹੜੇ ਪਿੰਡ ਤੋਂ ਆਏ ਹੋ? ਪਾਲਮਾਜਰੇ ਤੋਂ ਜੀ। ਪਾਲਮਾਜਰੇ ਤੋਂ ਆਏ ਹੋ ਤੁਸੀਂ ਵੀ, ਤੇ ਇਹ ਸਾਈਕਲ ਤੁਹਾਨੂੰ ਕਿੰਨੇ ਦਿਨ ਬਾਅਦ ਮਿਲਿਆ? 2 ਮਹੀਨੇ ਹੋ ਗਏ ਜੀ। 2 ਮਹੀਨੇ ਹੋਣ ਵਾਲੇ? ਹਾਂਜੀ। ਤੇ ਇਹਦੇ 'ਚ ਇਹ ਸਾਈਕਲ ਤੁਹਾਨੂੰ ਕਿੰਨੇ ਦਾ ਪਿਆ? ਇਹ 3000 ਦਾ ਇੱਕ ਪਿਆ ਜੀ, 2 ਲਿੱਤੇ ਨੇ ਅਸੀਂ, 2 ਨਿਕਲੇ ਤੁਹਾਡੇ। ਸੋ ਤੁਸੀਂ ਇੰਨਾ ਵਿਸ਼ਵਾਸ ਕੀਤਾ ਇਹਨਾਂ ਦੇ, 6000 ਜਮ੍ਹਾਂ ਕੀਤਾ, ਤੁਹਾਨੂੰ ਕੀ ਲੱਗਦਾ ਸੀ ਜਿਵੇਂ ਲੋਕ ਕਹਿੰਦੇ ਨੇ ਕਿ ਭੱਜ ਜਾਣਗੇ ਜਾਂ ਕੋਈ ਧੋਖਾ ਹੋਏਗਾ? ਵਿਸ਼ਵਾਸ ਕੀ ਲੱਗਿਆ? ਵਿਸ਼ਵਾਸ ਤਾਂ ਕਰਨਾ ਹੀ ਪੈਂਦਾ ਜੀ, ਵਿਸ਼ਵਾਸ ਕਰਨਾ ਪੈਂਦਾ। ਬਿਲਕੁਲ ਸਹੀ ਗੱਲ ਹੈ। ਤੇ ਹੁਣ 5.5 ਲੱਖ ਦੇ ਵਿੱਚ ਟਰੈਕਟਰ ਦੇਣ ਦਾ ਵਾਅਦਾ ਕਰ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿੰਨੇ ਟਾਈਮ ਵਿੱਚ ਟਰੈਕਟਰ ਦੇਣਗੇ ਤੇ ਕੀ ਇਹ ਆਪਣੀ ਜ਼ਬਾਨ ਦੇ ਉੱਤੇ ਖਰੇ ਉਤਰ ਪਾਣਗੇ? ਹੁਣ ਤਾਂ ਖਰੇ ਉਤਰਦੇ ਨੇ ਜੀ, ਖਰੇ ਉਤਰਨਗੇ ਜੀ। ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹਨਾਂ ਨੂੰ ਜਾਣਦਿਆਂ ਨੂੰ, ਜੇ ਸਾਈਕਲਾਂ ਦੀ ਸਕੀਮ ਸ਼ੁਰੂ ਹੋਈ ਹੈ ਇਹਨਾਂ ਦੀ? ਇਹ ਸਾਡੇ ਲਵੇ ਗੁਆਂਢੀ ਲੈ ਗਿਆ ਨਹੀਂ, ਪਹਿਲਾਂ 6 ਮਹੀਨੇ ਉਹ ਹੋ ਗਏ ਇਹਨੂੰ ਗਏ ਨੂੰ ਜੀ, ਫਿਰ ਅਸੀਂ ਵਰਤਾ ਜੀ ਪੈਸੇ। ਮਤਲਬ ਇੱਥੇ ਜਿਹੜੇ ਸਾਈਕਲ ਵੰਡ ਰਹੇ ਨੇ, ਕਹਿ ਰਹੇ ਨੇ ਕਿ ਅਸੀਂ 1 ਸਾਲ ਤੋਂ ਸਾਈਕਲ ਵੰਡ ਰਹੇ ਹਾਂ। ਹਾਂਜੀ ਹਾਂ। ਸਕੂਟਰੀਆਂ ਵੰਡੀਆਂ ਨੇ, ਸਕੂਟਰ ਮੋਟਰਸਾਈਕਲ ਵੰਡੇ ਨੇ, ਤੇ ਉਸ ਤੋਂ ਇਲਾਵਾ ਇਹਨਾਂ ਨੇ ਫਰਿੱਜ, TV ਤੇ AC ਵੰਡੇ ਨੇ। ਕੀ ਇਸ ਚਾਹੀਏ ਜੀ? ਹਾਂਜੀ ਹਾਂ, ਵਿਸ਼ਵਾਸ ਹੈ ਤੁਹਾਨੂੰ? ਹਾਂਜੀ ਹਾਂ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਬਜ਼ੁਰਗੋ ਕਿੱਥੋਂ ਆਏ ਹੋ ਤੁਸੀਂ? ਮੈਂ ਗੁਰਜੀਤ ਸਿੰਘ, ਪਿੰਡ ਧਤੌਂਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਧਤੌਂਦੇ ਤੋਂ ਤੁਹਾਨੂੰ ਇੱਥੇ ਕਿਵੇਂ ਪਤਾ ਲੱਗਿਆ ਕਿ ਅੱਜ ਤੁਸੀਂ ਸਾਈਕਲ ਲਈ ਹੈ? ਪਹਿਲਾਂ ਪੈਸੇ ਜਮ੍ਹਾਂ ਕੀਤੇ ਤੁਸੀਂ? ਇਹਨਾਂ ਦੀ ਤਕਰੀਬਨ 6 ਮਹੀਨੇ ਤੋਂ ਪਹਿਲਾਂ ਇਹ ਸਕੀਮ ਚੱਲ ਰਹੀ ਸੀ ਜੀ, ਸਾਡੇ ਲਵੇ ਲਾਉਣ ਦੇ ਪਿੰਡਾਂ 'ਚੋਂ ਜਾਂ ਮੇਰੇ ਪਿੰਡ 'ਚੋਂ ਵੀ ਜੀ ਕਈ ਬੰਦੇ ਫਾਇਦਾ ਲੈ ਚੁੱਕੇ ਨੇ। ਚਲੋ, ਮੈਨੂੰ ਵੀ ਇਸ ਬਾਰੇ ਪਤਾ ਲੱਗਿਆ। ਇਹਨਾਂ ਦੇ ਕਹਿਣ ਮੁਤਾਬਕ ਕਿ ਸੈਂਕੜੇ ਬੰਦਿਆਂ ਨੂੰ ਅਸੀਂ ਸਾਈਕਲ ਦੇ ਚੁੱਕੇ ਹਾਂ, ਬਹੁਤ ਸਾਰੀਆਂ ਸਕੂਟਰੀਆਂ, ਮੋਟਰਸਾਈਕਲ ਅਤੇ ਅਸੀਂ ਵਾਸ਼ਿੰਗ ਮਸ਼ੀਨਾਂ, AC ਵਗੈਰਾ ਵੀ ਦਿੱਤੇ ਨੇ, ਜੋ ਕਿ ਲਗਭਗ 1.5 ਰੇਟ 'ਤੇ ਦਿੱਤੇ ਨੇ। ਹਾਂਜੀ ਹਾਂ, ਇਹ ਦੇ ਚੁੱਕੇ ਨੇ ਅਤੇ ਸਾਈਕਲ ਵੀ ਤਕਰੀਬਨ ਸਾਡੇ ਪਿੰਡ 'ਚ ਜ਼ਿਆਦਾ ਸਾਈਕਲ ਹੀ ਗਏ ਨੇ ਜੀ, ਅਤੇ ਉਹਨਾਂ ਤੋਂ ਮੈਨੂੰ ਪਤਾ ਲੱਗਾ, 6 ਮਹੀਨੇ ਸਾਨੂੰ ਪਤਾ ਸੀਗਾ। ਚਲੋ, ਸਾਨੂੰ ਵੀ 2 ਮਹੀਨੇ ਹੋ ਗਏ ਤਕਰੀਬਨ, ਪੈਸੇ 3000 ਜਮ੍ਹਾਂ ਕਰਾਇਆ ਸੀ। ਤੁਸੀਂ ਜਦੋਂ ਇਹਨਾਂ ਦੇ ਸਾਈਕਲ ਵੰਡ ਸਮਾਰੋਹ 'ਤੇ ਆਏ ਤੇ ਕੀ ਵੰਡਦੇ ਦੇਖਿਆ ਤੁਸੀਂ? ਇਹਨਾਂ ਨੇ ਕੋਈ AC ਵਗੈਰਾ ਵੀ ਵੰਡੇ ਨੇ, ਫਰਿੱਜ ਵੰਡੇ ਨੇ, ਕੀ ਵੰਡਿਆ ਜੀ? ਮੈਂ ਤਾਂ ਚਲੋ ਫਸਟ ਟਾਈਮ ਆਇਆ ਵੈਸੇ। ਅੱਛਾ ਜੀ। ਵੈਸੇ ਚਲੋ, ਅੱਜ ਇਹਨਾਂ ਨੇ ਦਿਖਾਇਆ ਜੋ AC ਜਾਂ ਕੱਪੜੇ ਧੋਣ ਵਾਲੀ ਮਸ਼ੀਨਾਂ ਵੀ ਉਹ ਦੇ ਰਹੇ ਨੇ, ਵੈਸੇ ਦੇ ਰਹੇ ਨੇ ਉਹ, ਵੈਸੇ ਮੈਂ ਫਸਟ ਟਾਈਮ ਆਇਆ। ਅਤੇ ਅੱਗੋਂ ਜਿਹੜੇ ਸਾਡੇ ਦਰਸ਼ਕ ਨੇ ਤੁਹਾਨੂੰ ਲਾਈਵ ਦੇਖ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਕਿ ਉਹ ਟਰੈਕਟਰ ਅਤੇ ਮੋਟਰਸਾਈਕਲ ਵਗੈਰਾ ਇਹਨਾਂ ਕੋਲ ਬੁੱਕ ਕਰਵਾ ਕੇ ਫਾਇਦਾ ਲੈ ਸਕਦੇ ਨੇ? ਹਾਂਜੀ ਹਾਂ, ਵੱਧ ਤੋਂ ਵੱਧ ਟਰੈਕਟਰ, ਕਿਸੇ ਨੂੰ ਗੱਡੀ ਦੀ ਲੋੜ ਆ ਜਾਂ ਕਿਸੇ ਚੀਜ਼ ਦੀ ਵੀ ਜ਼ਰੂਰਤ ਆ, ਉਹ ਆਪਣੇ ਮਿੱਤਰ ਪਿਆਰੇ ਜੋ ਵੀ ਹੈ ਨੇੜੇ ਆ, ਸਾਨੂੰ ਨੇੜੇ ਆ ਜਾਂ ਦੂਰ ਨੇੜੇ ਵਾਲੇ ਜੋ ਵੀ ਹੈ, ਉਹ ਸਾਰੇ ਫਾਇਦਾ ਲੈ ਸਕਦੇ ਨੇ। ਇਹਨਾਂ ਦੇ ਪਰਿਵਾਰ ਤੋਂ ਜਾਂ ਇਹਨਾਂ ਦੇ ਸਮਾਜਿਕ ਲੈਣ ਦੇਣ ਤੋਂ ਕਿੰਨਾ ਕੁ ਸੰਤੁਸ਼ਟ ਹੈਗੇ ਹੋ? ਕਿੰਨੀ ਕੁ ਜਾਣਕਾਰੀ ਰੱਖਦੇ ਹੋ? ਕਿੰਨੀ ਕੁ ਸੋਲਿਡ ਪਾਰਟੀ ਹੈ? ਇਹ ਬਹੁਤ ਵਧੀਆ ਪਰਿਵਾਰ ਆ ਜੀ, ਨਗਰ ਵਧੌਸ਼ੀ ਤੋਂ ਨੇ ਜੀ। ਦੂਜੀ ਗੱਲ ਨੰਬਰਦਾਰ ਜੀ ਨੇ, ਹਾਂਜੀ ਹਾਂਜੀ। ਚਲੋ, ਦੂਜੀ ਗੱਲ ਤਾਂ ਸਾਨੂੰ ਬੜਾ ਫਾਇਦਾ ਦੇ ਰਹੇ ਨੇ, ਫਾਇਦਾ ਲੈਣਾ ਚਾਹੀਦਾ ਸਮਾਜ ਨੂੰ ਬੜਾ, ਬਹੁਤ ਵਧੀਆ। ਇਸ ਦੇ ਫਾਇਦੇ ਦਾ ਕੀ ਕਾਰਨ ਹੋ ਸਕਦਾ? ਬਹੁਤ ਵੱਡੀ ਗਿਣਤੀ 'ਚ ਇਹਨਾਂ ਦੀ ਸੇਲ ਵੱਧ ਰਹੀ ਹੈ, ਇਸ ਕਰਕੇ ਫਾਇਦਾ ਹੋ ਸਕਦਾ ਇਹਨਾਂ ਨੂੰ? ਹਾਂਜੀ ਹਾਂਜੀ, ਮੈਂ ਨੰਬਰਦਾਰ ਜੀ ਨੇ ਦੱਸਿਆ ਕਿ ਚਲੋ, ਇੱਕ ਦੁਕਾਨਦਾਰ 1 ਸਾਈਕਲ ਵੇਚੂਗਾ ਜੀ, ਤਕਰੀਬਨ ਜੇ ਇਹ 100 ਸਾਈਕਲ ਵੇਚਦੇ ਨੇ
ਉਹਦੇ ਵਿੱਚ 100-100 ਵੀ ਰੁਪਈਆ ਇੱਕ ਸਾਈਕਲ ਇੱਕ ਸਾਈਕਲ ਦੁਕਾਨਦਾਰ ਇੱਕ ਸਾਈਕਲ ਵਿੱਚ ਕੇ 100 ਰੁਪਈਆ ਕਮਾਉਂਦਾ ਇੱਕ ਉਹ 100 ਸਾਈਕਲ ਵੇਚ ਕੇ ਉਸ ਤੋਂ ਵੱਧ ਵੀ ਪ੍ਰੋਫਿਟ ਕਰ ਸਕਦੇ ਨੇ ਉਹਦੀ ਸੋਚ ਰੱਖ ਕੇ ਇਸ ਸਕੀਮ ਨੂੰ ਚਲਾਇਆ ਜਾ ਰਿਹਾ ਹਾਂਜੀ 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 ਬਹੁਤ ਘੱਟ ਪ੍ਰੋਫਿਟ ਦੇ ਨਾਲ ਤੇ ਲੋਕਾਂ ਨੂੰ ਵੱਧ ਫਾਇਦਾ ਦੇ ਰਹੇ ਨੇ ਜੀ ਬਹੁਤ ਬਹੁਤ ਸ਼ੁਕਰੀਆ ਠੀਕ ਹੈ ਜੀ ਕੀ ਨਾਮ ਹੈ ਤੁਹਾਡਾ ਬਲਵੀਰ ਸਿੰਘ ਜੀ ਬਲਵੀਰ ਸਿੰਘ ਜੀ ਕਿਹੜੇ ਪਿੰਡ ਤੋਂ ਆਏ ਹੋ ਤੁਸੀਂ ਬਦੌਛੀ ਕਲਾਂ ਤੋਂ ਜੀ ਬਦੌਛੀ ਕਲਾਂ ਤੋਂ ਯਾਨੀ ਨੰਬਰਦਾਰ ਦੇ ਪਿੰਡ ਤੋਂ ਹੀ ਆਏ ਹੋ ਪੜੋਸੀ ਹਾਂਜੀ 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 ਤੇ ਅੱਜ ਜਿਹੜਾ ਇਹ ਓਨੀਡਾ ਦਾ ਤੁਹਾਨੂੰ ਏਸੀ ਮਿਲਿਆ ਔਰ ਮਾਤਰ 20,000 ਚ ਮਿਲਿਆ ਕਿਹਾ ਇਹਦੀ ਸਚਾਈ ਹੈ ਹਾਂਜੀ ਪੂਰੀ ਖੁਸ਼ੀ ਆ ਜੀ ਗਰਮੀ ਆਉਣ ਤੋਂ ਪਹਿਲਾਂ ਏਸੀ ਆ ਗਿਆ ਘਰ ਚ ਹਾਂਜੀ ਹਾਂਜੀ ਅੱਜ ਤਾਂ ਫਿਰ ਬੱਚੇ ਛਾਲਾ ਮਾਰਨਗੇ ਹਾਂਜੀ ਹਾਂਜੀ ਛਾਲਾ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਤਾਂ ਕਹਿੰਦੇ ਵੀ ਵੱਧ ਤੋਂ ਵੱਧ ਭਰੋ ਵੀ ਇਹ ਵਿਸ਼ਵਾਸ ਵਾਲੀ ਚੀਜ਼ ਆ ਵਿਸ਼ਵਾਸ ਵਾਲੇ ਬੰਦੇ ਨੇ ਤੁਸੀਂ ਇਹਨਾਂ ਨੂੰ ਪਰਿਵਾਰਿਕ ਤੌਰ ਤੋਂ ਕਿੰਨੇ ਟਾਈਮ ਤੋਂ ਜਾਣਦੇ ਹੋ ਇਹ ਪਹਿਲਾਂ ਦੇ ਜਾਣਦੇ ਜੀ ਸਾਡੇ ਤਾਂ ਇਹ ਤੁਹਾਡੇ ਪਿੰਡ ਦੇ ਨੰਬਰਦਾਰ ਨੇ ਇਹਦਾ ਪਹਿਲਾਂ ਪੀੜੀਆਂ ਤੋਂ ਤੁਹਾਡੇ ਪਿੰਡ 'ਚ ਰਹਿੰਦੇ ਨੇ ਬਜ਼ੁਰਗਾਂ ਨੂੰ ਜਾਣਦੇ ਤੇ ਇਹਨਾਂ ਨੂੰ ਪਹਿਲਾਂ ਉਹਨਾਂ ਨਾਲ ਬਹੁਤ ਲਿਹਾਜ਼ ਤੇ ਜੀ ਅੱਛਾ ਜੀ ਹਾਂਜੀ ਉਹ ਤੋਂ ਬਾਅਦ ਇਹਨਾਂ ਕਿਸੇ ਤਰ੍ਹਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਨਾ ਜੀ ਨਾ ਟੈਨਸ਼ਨ ਲੈਣ ਖਰੇ ਪਰਖੇ ਵੇਖੀ ਹੋਏ ਨੇ ਤੁਹਾਡੇ ਇਹ ਤਾਂ ਰੋਜ਼ ਸਾਡਾ 4-5 ਵਾਰੀ ਦਰਸ਼ਨ ਹੋ ਜਾਂਦੇ ਜੀ ਇਹਨਾਂ ਨੇ ਅੱਛਾ ਜੀ ਹਾਂਜੀ ਉੱਥੇ ਨੂੰ ਲਖਣਾ ਉੱਥੇ ਮੋੜ ਪਰ ਸਾਡਾ ਘਰ ਆ ਜੀ ਸੁਭਾਅ ਵਜੋਂ ਕਿੱਦਾਂ ਦੇ ਨੇ ਸੁਭਾਅ ਠੀਕ ਆ ਜੀ ਹਲਦੀ ਘੜੀ ਐਨ ਠੀਕ ਆ ਠੀਕ ਹੀ ਰਹੂਗਾ ਜੀ ਸਤਿ ਸ਼੍ਰੀ ਅਕਾਲ ਜੀ ਨੰਬਰਦਾਰ ਜੀ ਵੈਸੇ ਤਾਂ ਅਸੀਂ ਬੜੇ ਲੰਬੇ ਟਾਈਮ ਤੋਂ ਤੁਹਾਡੇ ਇਹਨਾਂ ਪ੍ਰੋਗਰਾਮਾਂ 'ਚ ਪਹੁੰਚਦੇ ਰਹੇ ਹਾਂ ਦੇਖਦੇ ਰਹੇ ਹਾਂ ਅਤੇ ਅੱਜ ਇੱਕ ਅਨੋਖੀ ਗੱਲ ਸੁਣਨ ਨੂੰ ਮਿਲੀ ਹੈ ਉਹਦੇ 'ਚ ਕਿੰਨੀ ਕੁ ਸੱਚਾਈ ਹੈ ਇਹ ਤੁਸੀਂ ਦੱਸੋਗੇ ਕਿ ਅਸੀਂ ਤੁਹਾਡਾ ਪੰਫਲੈਟ ਪੜਿਆ ਉੱਤੇ ਲਿਖਿਆ ਕਿ 5.5 ਲੱਖ 'ਚ ਟਰੈਕਟਰ ਅਤੇ 5.5 ਲੱਖ 'ਚ ਅਸੀਂ ਸਵਿਫਟ ਕਾਰ ਦੇਵਾਂਗੇ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਅਤੇ ਇਹਦਾ ਕੀ ਪ੍ਰੋਸੀਜਰ ਹੈ ਇਹਦਾ ਜੀ ਪ੍ਰੋਸੀਜਰ ਤਾਂ ਤਕਰੀਬਨ ਉਹੀ ਸੇਮ ਹੀ ਆ ਪਹਿਲਾਂ ਵਾਲਾ ਹੀ ਆ ਹਾਂਜੀ ਅਤੇ ਬਾਕੀ ਜਿਹੜੀ ਸੱਚਾਈ ਵਾਲੀ ਜੀ ਉਹ ਜਦੋਂ ਦੇਵਾਂਗੇ ਤਾਂ ਲੋਕਾਂ ਨੂੰ ਆਪੇ ਪਤਾ ਲੱਗ ਜਾਣਾ ਹੈ ਅਤੇ ਪਿੱਛੇ ਦੇ ਰਹੇ ਹਾਂ ਤੁਸੀਂ ਦੱਸੋਗੇ ਜਾਣਕਾਰੀ ਦੇਵਾਂਗੇ ਅਸੀਂ ਤਾਂ ਹੀ ਲੋਕ ਇੱਥੇ ਪਹੁੰਚਣਗੇ ਅਸੀਂ ਪਿੱਛੇ ਬੋਲਟ ਵੀ ਦੇਣੇ ਆ ਜੀ ਦੇ ਰਹੇ ਹਾਂ ਮੋਟਰਸਾਈਕਲ ਦੇ ਰਹੇ ਹਾਂ ਅਤੇ ਉੱਦਾਂ ਹੀ ਜਿੱਦਾਂ ਪ੍ਰੋਸੈਸ ਚੱਲੂਗਾ ਹੁਣ ਕਾਰਾਂ ਦੇ ਲੋਕਾਂ ਨੇ ਪੈਸੇ ਭਰੇ ਨੇ ਸਾਡੇ ਕੋਲ ਕਾਰਾਂ ਦੇ ਭਰੇ ਨੇ ਟਰੈਕਟਰਾਂ ਦੇ ਭਰੇ ਨੇ ਸਾਡੇ ਕੋਲ ਕਿੰਨੇ ਪੈਸੇ ਭਰਾਏ ਗਏ ਨੇ ਅਤੇ ਕਿੰਨੇ ਟਾਈਮ 'ਚ ਦੇਣ ਦਾ ਵਾਅਦਾ ਤੁਹਾਡਾ ਸਾਡਾ ਜੀ ਇਹ ਤਕਰੀਬਨ ਹਜੇ ਸਾਡਾ 4.5 ਮਹੀਨੇ ਤੋਂ ਵਾਅਦਾ ਟਾਈਮ ਵੱਧ ਸਕਦਾ ਪਰ ਜਿਹੜੀ ਪ੍ਰੋਸੈਸ ਆ ਜੀ ਜਿਹੜੀ ਇਹਦੀ ਰੇਟ ਲਿਸਟ ਆ ਉਹ ਇੰਨੀ ਕੇ ਰਹੂਗੀ ਜੀ ਰੇਟ ਨਹੀਂ ਵਧਾਵਾਂਗੇ ਟਾਈਮ ਵੱਧ ਸਕਦਾ ਮਾੜਾ ਮੋਟਾ ਜਿਹੜੀ 5-10 ਦਿਨ ਉੱਤੇ ਥੱਲੇ ਹੋ ਸਕਦੇ ਨੇ ਬਿਲਕੁਲ ਹੋ ਸਕਦੇ ਨੇ ਜਿਹੜਾ ਤੁਸੀਂ ਫੰਕਸ਼ਨ ਕਰਾਉਣਾ ਹੁੰਦਾ ਫੰਕਸ਼ਨ 'ਚ ਹੀ ਦੇਣੀਆਂ ਨੇ ਹਾਂਜੀ ਹਾਂਜੀ ਮੰਨ ਲਓ ਮੇਰੇ ਅੱਜ ਪੂਰੇ ਹੋ ਗਏ ਤੇ 10 ਦਿਨ ਬਾਅਦ ਫੰਕਸ਼ਨ ਹੈ ਤਾਂ 10 ਦਿਨ ਫੰਕਸ਼ਨ ਦੇ ਹੀ ਮਿਲਣਗੇ ਬਿਲਕੁਲ ਜੀ ਬਿਲਕੁਲ ਕਈ ਵਾਰੀ ਗੱਡੀ ਮਿਲਣ 'ਚ ਵੀ ਟਾਈਮ ਵੱਧ ਘੱਟ ਹੋ ਜਾਂਦਾ ਜੀ ਅਤੇ ਜਿਹੜੀ ਗੱਲ ਟਰੈਕਟ ਦੀ ਆ ਟਰੈਕਟ ਵੀ ਅਸੀਂ ਉੱਦਾਂ ਹੀ ਦੇਵਾਂਗੇ ਇਹ ਕੋਈ ਚੱਕਰ ਨਹੀਂ ਹੈ ਵੀ ਪ੍ਰੋਸੀਜਰ ਸਾਡਾ ਉਹੀ ਆ ਜਿਵੇਂ ਹੁਣ ਲੋਕਾਂ ਨੇ ਪੇਮੈਂਟ ਭਰੀਆਂ ਨੇ ਜਿਨ੍ਹਾਂ ਨੇ ਉਹਨਾਂ ਨੂੰ 4.5 ਮਹੀਨੇ ਬਾਅਦ ਦਿੱਤੀਆਂ ਜਾਣਗੀਆਂ ਜਿੱਦਾਂ ਮੋਟਰਸਾਈਕਲ ਦੇ ਰਹੇ ਹਾਂ ਏਸੀ ਦੇ ਰਹੇ ਹਾਂ ਅਗਲੀ ਵਾਰ ਅਸੀਂ ਮੋਟਰਸਾਈਕਲ ਬੜੀ ਮਾਤਰਾ 'ਚ ਦੇ ਰਹੇ ਹਾਂ ਜੀ ਤੁਹਾਡੀ ਗੱਲਬਾਤ ਹੋ ਰਹੀ ਹੈ ਜੀ ਨਹੀਂ ਜੀ ਸਾਰੇ ਟਰੈਕਟ ਚਾਹੇ ਉਹ ਹਾਲੈਂਡ ਲੈਣ ਚਾਹੇ ਉਹ ਪ੍ਰੀਤ ਲੈਣ ਚਾਹੇ ਉਹ ਫੋਰਡ ਲੈਣ ਕੋਈ ਵੀ ਟਰੈਕਟ ਲੈ ਸਕਦਾ ਸਾਤੋਂ ਕੋਈ ਇਕੱਲਾ ਪਰ ਜਿਵੇਂ ਹੈ ਨਾ ਕਿ ਤੁਸੀਂ ਕਈ ਪੀਸ ਇਕੱਠੇ ਚੁੱਕਣੇ ਹੁੰਦੇ ਹੋਣਗੇ ਕਈਆਂ ਦੀ ਸਿਕਿਉਰਿਟੀ ਪਹਿਲਾਂ ਜਮ੍ਹਾਂ ਕਰਾਓਗੇ ਤਾਂ ਹੀ ਤੁਹਾਨੂੰ ਮਿਲੇਗਾ ਨਾ ਬਿਲਕੁਲ ਜੀ ਪਰ ਉਹ ਜਿਹੜੀ ਤੁਸੀਂ ਸਿਕਿਉਰਿਟੀ ਵਾਲੀ ਗੱਲ ਆ ਜੀ ਉਹ ਸਾਡੀ ਉਹਨਾਂ ਨਾਲ ਗੱਲ ਹੋਈ ਹੁੰਦੀ ਆ ਜੀ ਉਹਦਾ ਕੋਈ ਚੱਕਰ ਨਹੀਂ ਹੈ ਜੀ ਉਹ ਤਾਂ ਚੱਲਦਾ ਰਹਿੰਦਾ ਕਿਉਂਕਿ ਹੁਣ ਕਈਆਂ ਨੇ ਹਾਲੈਂਡ ਲੈਣਾ ਉਹਨੇ ਨਹੀਂ ਅਰਜਨ ਲੈਣਾ ਜਾਂ ਉਹਨੇ ਕਿਸੇ ਨੇ ਸਵਰਾਜ ਲੈਣਾ ਉਹਨੇ ਹਾਲੈਂਡ ਨਹੀਂ ਲੈਣਾ ਹਰ ਇੱਕ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ ਜਿੱਦਾਂ ਚੁਆਇਸ ਆ ਕੀਮਤ ਲਗਭਗ ਸਭ ਦੀ ਘੱਟ-ਵੱਧ ਹੈ ਹਾਂ ਜੀ ਸੇਮ ਹੈ ਦੇਖੋ ਜੀ ਜਿਹੜਾ ਹੁਣ 10 ਲੱਖ ਦਾ ਉਹਦੀ ਕੀਮਤ ਵੱਖਰੀ ਆ ਜਿਹੜਾ 8 ਲੱਖ ਦਾ ਉਹਦੀ ਵੱਖਰੀ ਕੀਮਤ ਆ ਘੱਟੋ-ਘੱਟ 5.5 ਲੱਖ ਰੁਪਏ ਤੁਸੀਂ ਟਰੈਕਟਰ ਦੇ ਰਹੇ ਹੋ ਨਹੀਂ ਜੀ ਪ੍ਰੀਤ ਘੱਟ ਹੈ ਜੀ ਪ੍ਰੀਤ 4.5 ਪਤਾ ਨਹੀਂ 4.60 ਦਾ ਹੈ ਮੇਰਾ ਖਿਆਲ ਉਹਦੀ ਕੀਮਤ ਘੱਟ ਹੈ ਜੀ ਠੀਕ ਹੈ ਅਤੇ ਜਿੱਦਾਂ ਜਿੱਦਾਂ ਟਰੈਕਟ ਦੀ ਮਾਰਕੀਟ ਕੀਮਤ ਆ ਜਾਂ ਮਾਰਕੀਟ ਦੀ ਕੀਮਤ ਆ ਉਸੇ ਹਿਸਾਬ ਨਾਲ ਅਸੀਂ ਦੇਵਾਂਗੇ ਜੀ ਬੁਕਿੰਗ ਤੋਂ ਤੁਸੀਂ ਲਗਭਗ 4 ਮਹੀਨੇ ਤੋਂ ਬਾਅਦ ਹੀ ਦਿਓਗੇ ਜੀ ਹਾਂਜੀ 4.5 ਮਹੀਨੇ ਦੇ ਲਾਗੇ ਛਾਗੇ ਦੇਵਾਂਗੇ ਜੀ ਤੇ ਹੋਰ ਕੀ ਆਈਟਮਾਂ ਇਹਦੇ 'ਚ ਤੁਹਾਡੇ ਕੋਲ ਬੁਕਿੰਗ ਹੋ ਚੁੱਕੀ ਹੈ ਹੁਣ ਤੱਕ ਬੁਕਿੰਗ ਕੀ ਸਾਡੇ ਕੋਲ ਕਾਰ ਹੋ ਚੁੱਕੀ ਹੈ ਜੀ ਟਰੈਕਟ ਹੋ ਚੁੱਕੇ ਨੇ ਸਾਡੇ ਕੋਲ ਮੋਟਰਸਾਈਕਲ ਤਾਂ ਪਹਿਲਾਂ ਤੋਂ ਸਾਡੇ ਆਲਰੇਡੀ ਚੱਲੇ ਰਹੇ ਨੇ ਜੀ ਫਿਰ ਤਾਂ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਕਿ ਇੰਨਾ ਇੱਕ ਵਿਸ਼ਵਾਸ ਬਣਾਉਣਾ ਹਾਂਜੀ ਠੀਕ ਹੈ ਭਾਵੇਂ ਤੁਸੀਂ ਉੱਥੇ ਖਾਨਦਾਨੀ ਰਹਿੰਦੇ ਹੋ ਹਾਂਜੀ ਜਨਮਾਂ ਤੋਂ ਪਹਿਲਾਂ ਮਤਲਬ ਹਾਂਜੀ ਪੁਰਾਣੀਆਂ ਪੀੜ੍ਹੀਆਂ ਵੀ ਉੱਥੇ ਰਹਿੰਦੀਆਂ ਨੇ ਤੁਹਾਡਾ ਇੱਕ ਵਿਸ਼ਵਾਸ ਬਣਿਆ ਹੋਇਆ ਨੰਬਰਦਾਰੀ ਵੀ ਤੁਹਾਡੀ ਕਾਇਮ ਹੈ ਹਾਂਜੀ ਤੇ ਬਹੁਤ ਵਧਾਈ ਦੇ ਪਾਤਰ ਹੋ ਗਏ ਤੁਹਾਡੇ ਦੇ ਲੋਕ ਇੰਨਾ ਵਿਸ਼ਵਾਸ ਕਰ ਰਹੇ ਨੇ ਕਿ ਜਿਹੜੀ ਗੱਡੀ ਦੀ ਵੀ ਪੇਮੈਂਟ ਤੁਹਾਨੂੰ ਐਡਵਾਂਸ ਜਮ੍ਹਾਂ ਕਰਾ ਰਹੇ ਨੇ ਹਜੇ ਅਸੀਂ ਇਹ ਗੱਡੀ ਦਾ ਟਰੈਕਟ ਦਾ ਕਰਨਾ ਨਹੀਂ ਚਾਹੁੰਦੇ ਜੀ ਲੋਕਾਂ ਨੇ ਸਾਨੂੰ ਵਿਸ਼ਵਾਸ ਕਰਕੇ ਹੀ ਲੋਕਾਂ ਨੇ ਸਾਨੂੰ ਇਸ ਕੰਮ ਦੇ ਯੋਗ ਧੱਕੇ ਨਾਲ ਸ਼ੁਰੂ ਕਰਵਾਇਆ ਅਸੀਂ ਸਮਕਾਂ ਹਜੇ ਹੋਰ ਮਹੀਨਾ ਲੇਟ ਕਰਨਾ ਚਾਹੁੰਦੇ ਸੀ ਪਰ ਲੋਕ ਕਹਿੰਦੇ ਨਹੀਂ ਜੀ ਸਾਡਾ ਵਿਸ਼ਵਾਸ ਆ ਤੁਹਾਡੇ 'ਤੇ ਤੁਸੀਂ
ਸਾਤੋਂ ਪੇਮੈਂਟ ਫੜੋ, ਜਦਕਿ ਅਸੀਂ ਪੇਮੈਂਟ ਲੈਣੀ ਨਹੀਂ ਤੇ ਚਾਹੁੰਦੇ। ਪੇਮੈਂਟ ਸਾਡੇ ਕੋਲੋਂ ਸ਼ੁਰੂ ਕਰਨ ਤੋਂ ਪਹਿਲਾਂ ਦੀਆਂ ਆਈਆਂ ਹੋਈਆਂ ਪੇਮੈਂਟਾਂ ਨੇ ਸਾਡੇ ਕੋਲ। ਲੋਕਾਂ ਨੂੰ ਵਿਸ਼ਵਾਸ ਆ, ਐਸੀ ਕੋਈ ਗੱਲ ਨਹੀਂ ਹੁੰਦੀ ਜੀ। ਦੇਖੋ ਵਿਸ਼ਵਾਸ ਕਰਕੇ ਹੀ ਚੱਲਣਾ ਪੈਣਾ। ਜਿਹੜੀ ਹੁਣ 8.5 ਲੱਖ ਦੀ ਚੀਜ਼ ਆ, ਅਸੀਂ ਦੇ ਵੀ 6 ਲੱਖ ਦੇ ਵਿੱਚ ਰਹੇ ਹਾਂ ਜਾਂ 5.5 ਦੇ ਵਿੱਚ। ਅਤੇ ਦੇਖੋ ਜਿਹੜਾ ਫਾਇਦਾ ਹੋਣਾ ਉਹ ਵੀ ਕਿਸੇ ਨੂੰ ਉਹਨਾਂ ਨੇ ਦੇਣਾ ਨਹੀਂ, ਫਾਇਦਾ ਵੀ ਉਹਨਾਂ ਨੂੰ ਹੋਣਾ ਜਿਨ੍ਹਾਂ ਨੇ ਲੈ ਕੇ ਜਾਣਾ। ਅਤੇ ਜੇ ਉਹ ਫਾਇਦਾ ਉਠਾਉਣਗੇ ਤਾਂ ਦੇਖੋ ਉਹਨਾਂ ਨੂੰ ਵਿਸ਼ਵਾਸ ਤਾਂ ਕਰਨਾ ਪੈਣਾ। ਦੇਖੋ ਜੀ, ਹਰ ਕੰਮ ਦੇ ਵਿੱਚ ਜੇ ਅਸੀਂ ਸੜਕ 'ਤੇ ਨਿਕਲਦੇ ਹਾਂ ਘਰੋਂ ਤਾਂ ਵੀ ਇੱਕ ਰਿਸਕ ਹੁੰਦਾ। ਜੇ ਅਸੀਂ ਕਹੀਏ ਅਸੀਂ ਰਿਸਕ ਲੈਣਾ ਹੀ ਨਹੀਂ ਹੈਗਾ ਤਾਂ ਅਸੀਂ ਸਾਈਕਲ 'ਤੇ, ਸਕੂਟਰ 'ਤੇ, ਮੋਟਰਸਾਈਕਲ 'ਤੇ ਜਾਂ ਸੜਕ ਦੇ ਉੱਤੇ ਚੱਲ ਵੀ ਨਹੀਂ ਸਕਦੇ। ਸੋ ਸਾਡੇ ਚੈਨਲ ਵੱਲੋਂ ਆਪ ਜੀ ਨੂੰ ਬਹੁਤ ਬਹੁਤ ਵਧਾਈ ਹੈ ਅਤੇ ਪਰਮਾਤਮਾ ਕਰੇ ਦਿਨ ਦੁੱਗਣੀ ਅਤੇ ਰਾਤ ਚੌਕਣੀ ਤੁਸੀਂ ਤਰੱਕੀਆਂ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।